सत श्री अकाल जी, नमस्कार, आदाब, जय हिंद। मैं राजकुमार तुली, बहुत सारे लोग मैनू जानते ने। पिछले 45 सालों तो मैं रंगमंच दे नाल जुड़िया, नाटक मेरा किता है। नाटक दे नाल जुड़दिया होया आप भी बहुत सारे मैं नाटक लिखे ने, डायरेक्ट किए ने। नाटकों बारे मैं पढ़ाई की है, कॉलेजों च काम किया, बाहर काम किया, प्रोफेशनल थिएटर किया। मैं एक दिन घर बैठा, मैं पहले दस दिया तुहानू भी, मैं रेडियो तो रिटायर होया, अजकल मैं दूरदर्शन पर एक प्रोग्राम करदा, मेरा पिंड मेरे खेत। रिटायरमेंट तो बाद थोड़ा रिलैक्स फील करता बंदा, फिर रिलैक्स के सहारा एक ही होंदा, टीवी ला के बह जाओ। मैं एक दिन साल कु होया टीवी ते बैठा सी, ते एक प्रोग्राम ते मेरी झात पई। मैं जदों वो स्क्रीन ते आया, देखिया यूट्यूब ते, ते मैं कहा बड़े देसी जे बंदे बैठे ने, देखिए ते सही ये है की है। यकीन जाण्यो, मैं उन्हूं जदों ऑन किया, जदों मैं देखिया, वो एपीसोड शुरू तो नहीं सी, विच जे चलिया, उहदा नां सी खेडां किस्मत दीआं। मैं वो जदों देखिया, फिर मैं वो चैनल सबसक्राइब किया, तो शुरू तो देखना शुरू किया। 45 साल बहुत लंबा अरसा हुंदा रंगमंच नाल जुड़े तुसी लोग, जिहड़े 45 साल 40 साल तो कर रहे ने, उन्हां नूं जदों कोई चीज़ दिल ते दिल टुंबदी है, जदों उन्हां नूं चंगी लगदी है, तुहाडे अंदर वास कर जांदी है, तुहानूं फिर तांग हुंदी है वी असीं इन्हां लोकां नूं जाके मिलीए, इन्हां लोकां दा काम देखिए, ये काम किवें करदे आ, इन्हां बारे पता करिए। मैं उन्हां दे होर भी, मैं वलॉग नहीं कहूँगा, वलॉग ते अजकल दा दित्ता नाम है, लड़ीवारी कहूँगा, नाटक ही कहूँगा उन्होंने, सीरियल जिहड़े असी प्राइवेट चैनलों पर या दूरदर्शन पर देखते हैं, बिल्कुल उस तरह के सीरियल ने। ये इन्हों मिलना चाहिए, मैं इन्होंने बारे पता किया। ये माझे का एक बहुत व्डा जिला गुरदासपुर, जिसे एक तहसील पैंदी है बटाला, बटाले दे कोल, बटाले तो श्री हरगोबिंदपुर साहब जाइए ते खब्बे हाथ एक पिंड आंदा भाम फिरनी। मैं इन्हां नूं लभिया, इन्हां दा टैलीफोन नंबर लभिया, मैं इन्हां नाल गल कीती, ते मैं बहुत खुशकिस्मत अपने आप नूं समझदा कि अज मैं इत्थे आया भाम पिंड दे विच, इन्हां कलाकारां दे विच, इन्हां लेखकां दे विच, इन्हां निर्देशकां दे विच। हुण तुसीं कहोगे भी इन्ने लेखक इन्ने निर्देशक किवें हो सकदे आ, सच जाणियो, एडी खूबसूरती, लखां करोड़ां रुपये ला के प्राइवेट चैनलों के उत्ते असीं जिहड़े सीरियल देखते हैं, या जिन्हों अजकल असीं वैब सीरीज़ कहना शुरू कर दिता, वह देखते हैं, उन्ना स्वाद नहीं आया जिन्ना इन्हां दे ये व्लॉग, ये सीरीयल, ये नाटक देखण च आया। इन्हां दी खासियत जिहड़ी है, ये मिट्टी की गल करते हैं, ये धरती नाल जुड़े लोग ने। इन्हां दी खासियत है इन्हां दी भाषा, जिहड़ी चीज़ मैनूं खिच के इन्हां कोल लैके आई। मैं आप थोड़ा जिहा भाषा दा जाणू हाँ, भाषा ते मैं थोड़ा जिहा काम भी कीता, यूनिवर्सिटियां नाल भी कीता। ये जिहड़ी माझे दी भाषा बोलदे आ ना, मूल भाषा, असीं उहदे तों बिल्कुल ही जिहड़े आ उह अलग हो गए आ, पर इन्हां ने सानूं जोड़िया, ये सानू जोड़ रहे ने। और यकीन मान्यो, जे किते तुसी यूट्यूब खोलो, तुहानू असी बाद चो दसांगे भी किहड़े किहड़े चैनल ने इहनां दे, वो सबसक्राइब करो, करके देखो, तुहानू लगेगा भी हाँ, राजकुमार तुली ते असी यकीन कीता सी, और वाकई ये जे कोई ते खरा उतरिया बंदा। देखो, असी नाटक लिखते हाँ, कहानी लभदे हाँ, उहदी अडैप्टेशन करदे आ, किन्ना कुछ पात्र उसारी करदे आ, पात्र घटदे आ, उन्हां दी उम्र घटदे आ,
फिर उन्होंने डायलॉग्स लिखते हैं, इन्ना कुछ करन तो बाद असी एक जिहड़ा वो नाटक मंच ते लियाने या परदे ते लियाने। इन्हां दे नाटकां दी कहानी जिहड़ी है वो इन्हां दे घरों शुरू हुंदी है, इन्हां दे पिंडों शुरू हुंदी है, इन्हां दे आले दुआले तो शुरू हुंदी है। इन्हां दा मूल जिहड़ा है पिंडा, इन्हां दा मूल जिहड़ा है पेंडू सभ्याचार, उत्थों शुरू हुंदी है। ये अपनी कहानी विच अपने नाटक विच हर तरह की गल करते हैं। तुसी ये नहीं भी इन्हां दा व्लॉग नाटक या लड़ीवार देख के रो पाओगे, ये नहीं भी हस पाओगे, ये नहीं भी मायूस हो जाओगे। तुहानू नाट शास्त्र दे नौ रस जिहड़े सानू जदों असीं रंगमंच पढ़न जाने आ सिखांदे ने, वो सारे रस इन्हां दे नाटकां च मिलन। शिंगार रस मिलेगा, करुणा रस मिलेगा, हास रस मिलेगा, क्रोध रस मिलेगा, नौ दे नौ रस तुहानू इन्हां दे नाटकां च मिलन। खुशी है मैनू, मैं इत्थे आया इन्हां दे पिंड भाम दे विच इन्हां नू मिलिया। आओ मैं तारुफ कराना तुहाडा इन्हां दे नाल, इन्हां दे घर च इन्हां दे विहड़े च बैठे हाँ। मेरे इधरले पासे बैठे ने मेरे खब्बे पासे गुरसाहब सिंह जी। सत श्री अकाल जी, सारिआं नूं सत श्री अकाल, बहुत बहुत धन्नवाद। साढ़े घर अज बहुत वड्डे मेहमान पहुँचे आ, सरदार राज कुमार जी तुली साहब। ये हुण अजकल दूरदर्शन ते अपना काम कर रहे आ, मेरा पिंड मेरे खेत प्रोग्राम हर बुधवार आउंदा मेरा ख्याल, शुक्रवार ते बुधवार, शुक्रवार ते बुधवार, हाँ जी। ते तुसीं इन्हां नूं रोज़ ही देखदे हो, हर वार देखदे हो, इन्हां दीआं गल्लां सुणदे बड़ा चंगा लगा। साढ़े अज घरे आए तो सानूं बहुत खुशी ते बड़ा चाक चढ़िया। तो तुहाडा वी सर धन्नवाद करदे आ, तुसीं जिहड़े साढ़े बनाए हुए नाटक देखदे आ। तो यह आ वी तुसीं उन्हूं प्यार कीता नाटकां नूं, ते तां तुसीं चल के साढ़े घर पहुँचे आ। गुरसाहब जी बहुत बहुत धन्नवाद। गुरसाहब जी तुहानूं धन्नवाद करन दी लोड़ नहीं, असीं खुश होए आ इस गल्लों ਵੀ ਤੁਸੀਂ ਪੰਜਾਬ ਨੂੰ ਭਾਸ਼ਾ ਦੇ ਨਾਲ ਜੋੜ ਰਹੇ ਹੋ। ਹਾਂਜੀ ਹਾਂਜੀ, ਆਪਣੀ ਮੂਲ ਭਾਸ਼ਾ ਤੋਂ ਜਾਣੂ ਕਰਵਾ ਰਹੇ ਹੋ। ਮੈਂ ਤਾਂ ਇਹ ਕਹਿੰਦਾ ਵੀ ਕਈ ਲਫ਼ਜ਼ ਸਾਡੇ ਜਿਹੜੇ ਪਿੰਡਾਂ ਦੇ ਹੁੰਦੇ ਨੇ ਉਹ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ ਹੈ ਨਾ, ਤੁਸੀਂ ਉਹ ਇਸਤੇਮਾਲ ਕਰਦੇ ਹੋ ਆਪਣੇ ਨਾਟਕਾਂ ਦੇ ਵਿੱਚ। ਉਹ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਨਾ, ਉਹ ਬੱਚੇ ਛੋਟੇ ਬੱਚੇ ਆਪਣੇ ਵੱਡਿਆਂ ਨੂੰ ਪੁੱਛਣ ਵੀ ਇਹ ਅੱਜ ਫਲਾਣੇ ਨਾਟਕ ਦੇ ਵਿੱਚ ਇਹਨਾਂ ਨੇ ਆਹ ਬੋਲਿਆ, ਇਹਦਾ ਮਤਲਬ ਕੀ ਹੈ, ਅਤੇ ਵੱਡੇ ਉਹਨਾਂ ਨੂੰ ਦੱਸਣ ਤਾਂ ਕਿ ਸਾਡੀ ਭਾਸ਼ਾ ਉਹਨੂੰ ਹੋਰ ਪ੍ਰਫੁੱਲਿਤ ਹੋ ਸਕੇ। ਹਾਂਜੀ ਹਾਂਜੀ, ਹੈ ਨਾ। ਅੱਜ ਕੱਲ੍ਹ ਬੱਚਿਆਂ ਨੂੰ ਕਿੱਥੇ 55 ਨਹੀਂ ਪਤਾ, 59 ਨਹੀਂ ਪਤਾ, 69 ਨਹੀਂ ਪਤਾ, ਅਤੇ ਤੁਸੀਂ ਤਾਂ ਆਪਣੀ ਭਾਸ਼ਾ ਸਾਂਭ ਕੇ ਰੱਖੀ ਹੈ, ਪਰ ਸਾਂਭ ਕੇ ਨਹੀਂ ਰੱਖੀ, ਸੰਦੂਕ 'ਚ ਪਾ ਕੇ ਨਹੀਂ ਰੱਖੀ, ਤੁਸੀਂ ਲੋਕਾਂ ਨੂੰ ਉਹਦੇ ਤੋਂ ਜਾਣੂ ਕਰਵਾ ਰਹੇ ਹੋ। ਹਾਂਜੀ ਹਾਂਜੀ। ਔਰ ਸਭ ਤੋਂ ਜਿਹੜੀ ਖੁਸ਼ੀ ਦੀ ਗੱਲ ਇੱਕ ਹੋਰ ਹੈ, ਜਿਹੜੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਆਪਸ ਦੇ ਵਿੱਚ ਜਿਹੜੇ ਨੇ ਕੁਝ ਪਰਿਵਾਰਾਂ ਨੇ ਰਲ ਕੇ ਇੱਕ ਪਰਿਵਾਰ ਖੜਾ ਕੀਤਾ, ਜਿਹੜਾ ਤੁਹਾਨੂੰ ਇਹਨਾਂ ਦੇ ਵਲੌਗ 'ਚ ਇਹਨਾਂ ਦੇ ਨਾਟਕਾਂ 'ਚ ਸਾਰਾ ਕੁਝ ਪਤਾ ਲੱਗੂਗਾ ਜਦੋਂ ਤੁਸੀਂ ਦੇਖੋਗੇ। ਇੱਕ ਪਰਿਵਾਰ ਬਣਾਇਆ ਇਹਨਾਂ ਨੇ ਜਿਹੜਾ ਤੁਹਾਨੂੰ ਲੱਗਦਾ ਹੀ ਨਹੀਂ ਵੀ ਆਹ ਬੰਦਾ ਜਿਹੜਾ ਇਹ ਚੰਡੀਗੜ੍ਹ ਤੋਂ ਆਇਆ ਹੋਊਗਾ, ਆਹ ਬੰਦਾ ਜਿਹੜਾ ਅੰਮ੍ਰਿਤਸਰ ਤੋਂ ਆਇਆ ਹੋਊਗਾ, ਆਹ ਬੰਦਾ ਜਲੰਧਰ ਤੋਂ ਆਇਆ ਹੋਊਗਾ। ਇਹ ਆਪਣੇ ਘਰ ਦੇ ਵਿੱਚ ਹੀ ਕਰਦੇ ਨੇ, ਸਾਰੇ ਜਿੰਨੇ ਵੀ ਲੜੀਵਾਰ ਨੇ, ਜਿੰਨੇ ਵੀ ਸੀਰੀਅਲ ਨੇ, ਇੱਕੋ ਹੀ ਵਿਹੜਾ, ਪਾਤਰ ਵੀ ਉਹ ਹੀ ਨੇ, ਔਰ ਇਹਨਾਂ ਦੇ ਅਸਲੀ ਨਾਂ ਨੇ। ਇਹ ਨਾਂ ਨਹੀਂ ਘੜਦੇ ਕਿਸੇ ਦੇ ਵਾਂਗੂ ਵੀ ਇਹਦਾ ਨਾਂ ਹੁਣ ਫਲਾਣਾ ਰੱਖ ਦਿਓ, ਇਹਦਾ ਨਾਂ ਫਲਾਣਾ ਰੱਖ ਦਿਓ। ਰਿਸ਼ਤੇ ਜ਼ਰੂਰ ਘੜਦੇ ਨੇ ਵੀ ਆਹ ਹੁਣ ਧੀ ਬਣੀ ਹੈ, ਇਹਨੂੰ ਨੂੰਹ ਬਣਾ ਦਿਓ, ਨੂੰਹ ਨੂੰ ਭੈਣ ਬਣਾ ਦਿਓ। ਉਹ ਕਰਨਾ ਪੈਂਦਾ ਕਹਾਣੀ ਦੇ ਅਨੁਸਾਰ, ਸਾਨੂੰ ਸਾਰਿਆਂ ਨੂੰ ਕਰਨਾ ਪੈਂਦਾ, ਅਸੀਂ ਕਰਦੇ ਵੀ ਹਾਂ। ਕਦੇ ਉਹ ਦੋ ਭਰਾ ਬਣ ਜਾਂਦੇ ਆ, ਕਦੇ ਉਹ ਪਿਓ ਪੁੱਤ ਬਣ ਜਾਂਦੇ ਆ। ਇਹ ਬਣਨਾ ਪੈਂਦਾ ਨਾਟਕ ਨੂੰ। ਨਾਟਕ ਜਿਹੜਾ ਦੋ ਚੀਜ਼ਾਂ ਤੋਂ ਬਣਦਾ, ਸਿਲੈਕਸ਼ਨ ਪਲੱਸ ਅਰੇਂਜਮੈਂਟ। ਵੀ ਹੈਵ ਟੂ ਸਿਲੈਕਟ ਸਮਥਿੰਗ ਫਰੋਮ ਦਾ ਸਿਸਟਮ। ਅਸੀਂ ਸਿਸਟਮ 'ਚੋਂ ਕੁਝ ਚੀਜ਼ਾਂ ਸਿਲੈਕਟ ਕਰਦੇ ਹਾਂ ਵੀ ਇਹਦਾ ਅਸੀਂ ਨਾਟਕ ਬਣਾਉਣਾ, ਫਿਰ ਅਸੀਂ ਉਹਨੂੰ ਅਰੇਂਜ ਕਰਦੇ ਹਾਂ। ਇਹ ਅਰੇਂਜ ਕਰਦੇ ਨੇ, ਪਰ ਬਾਹਰੋਂ ਨਹੀਂ। ਇਹਨਾਂ 'ਚੋਂ ਕੋਈ ਬੰਦਾ ਪ੍ਰੋਫੈਸ਼ਨਲ ਨਹੀਂ ਹੈਗਾ, ਇਹਨਾਂ 'ਚੋਂ ਕੋਈ ਲੇਖਕ ਜਿਹੜਾ ਬਾਹਰੋਂ ਪ੍ਰੋਫੈਸ਼ਨਲ ਨਹੀਂ ਹੈਗਾ। ਇਹ ਆਪ ਹੀ ਕਹਾਣੀ ਆਪਣੇ ਆਲੇ ਦੁਆਲੇ ਤੋਂ ਲੱਭਦੇ ਨੇ, ਆਪ ਹੀ ਉਸ ਕਹਾਣੀ ਨੂੰ ਲਿਖਦੇ ਨੇ। ਲਿਖਦੇ ਕਿੱਥੇ ਨੇ? ਮਨਾਂ 'ਚ, ਦਿਲ ਦੇ ਅੰਦਰ, ਦਿਮਾਗ ਦੇ ਅੰਦਰ, ਕਾਗਜ਼ਾਂ 'ਤੇ ਨਹੀਂ ਜੇ ਲਿਖਦੇ। ਔਰ ਜਿਹੜੀ ਚੀਜ਼ ਸਾਨੂੰ ਨਾਟਕਾਂ ਦੀ ਸਿਖਲਾਈ ਦੇ ਦੌਰਾਨ ਸਿਖਾਈ ਜਾਂਦੀ ਹੈ, ਇੰਪਰੋਵਾਈਜੇਸ਼ਨ, ਇਹ ਉਹ ਕਰਦੇ ਨੇ। ਆਪ ਮੁਹਾਰੇ ਬੋਲਦੇ ਨੇ, ਪਰ ਬਹੁਤ ਖੂਬਸੂਰਤੀ ਹੁੰਦੀ ਹੈ ਇਹਨਾਂ ਦੇ ਨਾਟਕਾਂ 'ਚ। ਓਵਰਲੈਪਿੰਗ ਨਹੀਂ ਜੇ ਹੁੰਦੀ, ਇੰਨੀ ਸਮਝ ਹੈ ਇਹਨਾਂ ਨੂੰ। ਇੱਕ ਛੋਟੇ ਜਿਹੇ ਪਿੰਡ 'ਚ ਬੈਠ ਕੇ ਇਹ ਨਾਟਕ ਰਚਦੇ ਨੇ, ਉਹਨੂੰ ਖੇਡਦੇ ਨੇ,
ਉਹਨੂੰ ਸਕਰੀਨ ਦੇ ਉੱਤੇ ਲਿਆਉਂਦੇ ਨੇ ਔਰ ਉਹ ਖੇਡਦੇ ਸਮੇਂ ਉਹਦੀ ਓਵਰਲੈਪਿੰਗ ਨਹੀਂ ਹੁੰਦੀ। ਕਿੰਨੀ ਅੰਡਰਸਟੈਂਡਿੰਗ ਹੈ ਇਹਨਾਂ ਦੇ ਵਿੱਚ। ਅੱਜ ਕੱਲ੍ਹ ਘਰ ਦੇ ਦੋ ਜੀ ਆਪਸ ਦੇ ਵਿੱਚ ਗੱਲ ਕਰਦੇ ਹੋਣ ਨਾ ਓਵਰਲੈਪਿੰਗ ਹੋ ਜਾਂਦੀ ਹੈ, ਇੱਕ ਬੰਦੇ ਦੀ ਗੱਲ ਪੂਰੀ ਨਹੀਂ ਹੁੰਦੀ ਦੂਜਾ ਕਰ ਦਿੰਦਾ। ਇਹ ਨਾਟਕਾਂ 'ਚ ਨਹੀਂ ਹੁੰਦਾ ਅਤੇ ਇਹਨਾਂ 'ਚ ਵੀ ਨਹੀਂ ਜੀ ਹੈਗੀ। ਬਹੁਤ ਖੂਬਸੂਰਤ ਗੱਲ ਹੈ। ਸਰਦਾਰ ਗੁਰਸਾਹਿਬ ਸਿੰਘ ਜੀ ਬਹੁਤ ਬਹੁਤ ਧੰਨਵਾਦ। ਸਰਦਾਰ ਰਘਬੀਰ ਸਿੰਘ ਜੀ ਰਿਆੜ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਲਜੀਤ ਕੌਰ, ਇਹਨਾਂ ਦੀ ਧਰਮ ਪਤਨੀ। ਇਹ ਸੁਮਨ ਜੀ, ਇਹ ਬੜੀ ਪਿਆਰੀ ਬੱਚੀ ਹੈ ਸਾਡੀ। ਇਹ ਦੇਖੋ ਤੁਸੀਂ, ਇਹ ਇਹਨਾਂ ਤੋਂ ਲੱਗਦਾ ਤੁਹਾਨੂੰ ਵੀ ਇਹ ਪ੍ਰੋਫੈਸ਼ਨਲ ਕਲਾਕਾਰ ਹੋਏਗੀ। ਇਹ ਇਸ ਘਰ 'ਚੋਂ ਉੱਠੀ ਇੱਕ ਕਲਾਕਾਰ ਹੈ, ਇਸ ਘਰ ਨੇ, ਇਸ ਪਰਿਵਾਰ ਨੇ ਇਹਨੂੰ ਜਨਮ ਦਿੱਤਾ। ਇਹ ਸਾਡੇ ਦਵਿੰਦਰ ਕੌਰ ਜੀ, ਇਹ ਤੁਹਾਨੂੰ ਹਰ ਨਾਟਕ ਦੇ ਵਿੱਚ, ਹਰ ਰੂਪ ਦੇ ਵਿੱਚ ਨਜ਼ਰ ਆਉਣਗੇ। ਇਹ ਇੱਕ ਚੰਗੀ ਮਾਂ ਵੀ ਨੇ, ਇਹ ਇੱਕ ਚੰਗੀ ਭੈਣ ਵੀ ਨੇ, ਇਹ ਇੱਕ ਚੰਗੀ ਪਤਨੀ ਵੀ ਨੇ। ਗੁਰਸਾਹਿਬ ਸਿੰਘ ਜਿਹਨਾਂ ਦੀ ਪਤਨੀ ਜੀ, ਇਹ ਨਾਟਕਾਂ 'ਚ ਵੀ ਪਤਨੀ ਬਣਦੇ ਆ ਔਰ ਇਹ ਹਰ ਰੂਪ ਹੰਢਾਉਂਦੇ ਨੇ ਆਪਣੇ ਨਾਟਕ ਦੇ ਵਿੱਚ, ਔਰ ਹਰ ਰੂਪ ਨੂੰ ਉਸ ਚੀਜ਼ ਨੂੰ ਹੰਢਾਉਣ ਲਈ ਮਿਹਨਤ ਕਰਦੇ ਨੇ ਔਰ ਵਧੀਆ ਤਰੀਕੇ ਦੇ ਨਾਲ ਹੰਢਾਉਂਦੇ ਨੇ। ਤੁਸੀਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਇਹਨਾਂ ਨੂੰ ਆਉਂਦਾ ਨਹੀਂ, ਇਹਨਾਂ ਨੂੰ ਸਭ ਕੁਝ ਆਉਂਦਾ ਜੀ। ਕਲਾਕਾਰੀ ਦੇ ਗੁਣ ਇਹਨਾਂ ਸਾਰਿਆਂ ਦੇ ਵਿੱਚ ਉਸ ਰੱਬ ਨੇ ਭਰੇ ਆ, ਉਸ ਕੁਦਰਤ ਨੇ ਭਰੇ ਆ। ਔਰ ਮੈਂ ਇਹਨਾਂ ਨੂੰ ਹੁਣ ਤੁਹਾਡੇ ਨਾਲ ਥੋੜ੍ਹੀਆਂ ਗੱਲਾਂ ਬਾਤਾਂ ਕਰਾਊਂਗਾ। ਇਹ ਜਿਹੜੀ ਸਾਡੀ ਬੇਟੀ ਇਸ ਵੇਲੇ ਸ਼ੂਟ ਕਰਦੀ ਪਈ ਹੈ ਕੈਮਰੇ 'ਚ, ਇਹ ਮਨਪ੍ਰੀਤ ਕੌਰ ਜੀ ਹੈ। ਇਹ ਮਨਪ੍ਰੀਤ ਕੌਰ, ਇਹਦਾ ਦਿਮਾਗ ਬੜਾ ਚੱਲਦਾ। ਮਨਪ੍ਰੀਤ ਕੌਰ, ਬੀਬਾ ਕੈਮਰਾ ਦੇ ਕਿਸੇ ਹੋਰ ਨੂੰ ਅਤੇ ਆ ਜਾ ਇੱਥੇ। ਲਓ ਜੀ, ਹੁਣ ਕੈਮਰਾ ਜਿਹੜਾ ਸਾਡੇ ਸੋਨੂੰ ਦੇ ਹੱਥ ਆ ਗਿਆ ਅਤੇ ਮਨਪ੍ਰੀਤ ਕੌਰ ਜਿਹੜੀ ਜਨਮਦਾਤਾ ਵੀ ਹੈ ਇਸ ਸਾਰੇ ਚੀਜ਼ਾਂ ਦੀ, ਜਿਹੜੀ ਇਹਨਾਂ ਦੇ ਨਾਲ ਲਿਖਦੀ ਵੀ ਹੈ, ਇਹਨਾਂ ਦੇ ਨਾਲ ਐਕਟ ਵੀ ਕਰਦੀ ਹੈ, ਇਹਨਾਂ ਨਾਲ ਸਹਾਇਕ ਵੀ ਹੈ, ਇਹਨਾਂ ਦੀ ਕੈਮਰਾਮੈਨ ਵੀ ਹੈ। ਇਹ ਸਾਰੇ ਹੀ ਲੇਖਕ ਨੇ, ਸਾਰੇ ਹੀ ਕੈਮਰਾਮੈਨ ਨੇ, ਸਾਰੇ ਹੀ ਡਾਇਰੈਕਟਰ ਨੇ ਮਨਪ੍ਰੀਤ ਜੀ। ਅਤੇ ਇਹ ਇਹਨਾਂ ਦੇ ਹਸਬੈਂਡ ਨੇ ਮਨਜੋਤ ਸਿੰਘ ਜੀ। ਇਹਨਾਂ ਦਾ ਆਪਣਾ ਇੱਕ ਚੈਨਲ ਹੈ, ਇੱਕ ਨਹੀਂ ਕਈ ਚੈਨਲ ਨੇ, ਸਾਰੇ ਹੀ ਇਹਨਾਂ ਦੇ ਆਪਣੇ ਨੇ। ਮਨਪ੍ਰੀਤ, ਕਦੋਂ ਖਿਆਲ ਆਇਆ ਵੀ ਸਾਨੂੰ ਕੁਝ ਇੱਦਾਂ ਦਾ ਕਰਨਾ ਚਾਹੀਦਾ? ਸਰ, ਇਹ 2019 ਦੇ ਵਿੱਚ ਜਦੋਂ ਲੋਕਡਾਊਨ ਲੱਗਾ ਸੀਗਾ ਤੇ ਸਾਰੇ ਆਪਣੀਆਂ ਡਿਊਟੀਆਂ ਛੱਡ ਕੇ ਘਰ ਦੇ ਵਿੱਚ ਬੈਠ ਗਏ ਸੀ। ਉਦੋਂ ਆਨਲਾਈਨ ਟੀਚਿੰਗ ਦਾ ਵੀ ਨਹੀਂ ਸੀਗਾ ਕੁਛ ਹੈਗਾ, ਮਤਲਬ ਬਿਲਕੁਲ ਫ੍ਰੀ ਸੀਗੇ, ਨਾ ਕਿਤੇ ਵਾਂਡੇ ਆ ਜਾ ਸਕਦੇ ਸੀ ਨਾ ਕਿਤੇ ਸੀਗਾ, ਬਸ ਘਰੇ ਖਾ ਲਿਆ ਪਕਾ ਲਿਆ। ਇਹ ਉਸ ਸਮੇਂ ਦੇ ਵਿੱਚ ਮਤਲਬ ਆਪਣਾ ਟਾਈਮ ਲੰਘਾਉਣ ਲਈ ਇਹ ਸਟਾਰਟ ਕੀਤਾ ਸੀਗਾ। ਮਤਲਬ ਤੁਸੀਂ ਹਾਸੇ ਹਾਸੇ ਦੇ ਵਿੱਚ ਮਤਲਬ ਸ਼ੁਰੂ ਕੀਤਾ, ਪਰ ਬਾਅਦ ਚ ਇਹਨੇ ਇੱਕ ਕਮਰਸ਼ੀਅਲ ਰੂਪ, ਪ੍ਰੋਫੈਸ਼ਨਲ ਰੂਪ ਲੈ ਲਿਆ। ਮਨਜੋਤ ਜੀ, ਤੁਹਾਨੂੰ ਇਹ ਕੰਮ ਠੀਕ ਲੱਗਦਾ? ਔਰ ਇਹ ਬੜੀ ਖੁਸ਼ੀ ਹੁੰਦੀ ਹੈ ਵੀ ਜਦੋਂ ਅਸੀਂ ਆਪਣੇ ਬੈਟਰ ਹਾਫ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਹਾਂ, ਤੁਰਦੇ ਹਾਂ, ਜਾਂ ਉਹ ਤੁਹਾਡੇ ਨਾਲ ਜਦੋਂ ਤੁਰਦੀ ਹੈ ਉਹ ਤੁਹਾਡੀ ਗੱਲ ਮੰਨਦੀ ਹੈ, ਤੁਸੀਂ ਉਹਦੀ ਗੱਲ ਮੰਨਦੇ ਹੋ, ਤੇ ਸਾਡੀ ਜ਼ਿੰਦਗੀ ਜਿਹੜੀ ਹੈ ਨਾ ਇਹ ਅੱਛੇ ਪੜਾਅ ਵੱਲ ਚਲੀ ਜਾਂਦੀ। ਜੇ ਅਸੀਂ ਟੋਕਾ ਟਾਕੀ, ਜਦੋਂ ਤੁਹਾਡੇ ਨਾਟਕਾਂ ਦੇ ਵਿੱਚ ਵੀ ਆਉਂਦਾ ਵੀ ਕਲਾ ਕਲੰਦਰ ਵਸੇ ਤੇ ਘੜਿਓ ਪਾਣੀ ਨਸੇ, ਹੈ ਨਾ, ਮੈਂ ਸੁਣਿਆ ਤੁਹਾਡੇ ਨਾਟਕਾਂ 'ਚ, ਔਰ ਇਹ ਬੜੀ ਅੱਛੀ ਗੱਲ ਹੈ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਆਪਣੇ ਨਾਟਕਾਂ 'ਚ ਦਰਸਾਉਂਦੇ ਹੋ, ਉਹਦੀ ਰਿਸਰਚ ਕਰਕੇ ਫਿਰ ਕੰਮ ਕਰਦੇ ਹੋ। ਤੇ ਪੈਲੀ ਪੂਲੀ ਵੀ ਹੈਗੀ ਆਪਣੀ? ਹਾਂਜੀ, ਪੈਲੀ ਹੈਗੀ। ਅੱਛਾ, ਚੰਗੀ ਆ। ਮਤਲਬ ਦਾਣਾ ਪਾਣੀ ਉਧਰੋਂ ਤਾਂ ਚੱਲਦਾ ਨਾ? ਪੂਰਾ ਵਧੀਆ ਜੀ। ਹਾਂ, ਲਓ ਜੀ, ਦੇਖੋ ਤੁਸੀਂ ਇਸ ਵੇਲੇ ਜਿੰਨੇ ਵੀ ਮੇਰੇ ਕੋਲ ਕਿਰਦਾਰ ਬੈਠੇ ਨੇ, ਜਿੰਨੇ ਵੀ ਮੇਰੇ ਕੋਲ ਪਾਤਰ ਬੈਠੇ ਨੇ, ਕੋਈ ਨਹੀਂ ਕਹਿ ਸਕਦਾ ਵੀ ਇਹ ਖੇਤੀਬਾੜੀ ਕਰਦੇ ਜੇ, ਮੂਲ ਇਹਨਾਂ ਦਾ ਕਿੱਤਾ ਜਿਹੜਾ ਉਹ ਖੇਤੀਬਾੜੀ ਹੈ, ਔਰ ਇੱਕ ਛੋਟੇ ਜਿਹੇ ਪਿੰਡ 'ਚ ਬੈਠੇ ਆ ਜਿੱਥੇ ਮੈਂ ਆਲੇ ਦੁਆਲੇ ਝਾਤ ਮਾਰੀ ਆ, ਬੜੇ ਥੋੜ੍ਹੇ ਜਿਹੇ ਘਰ ਨੇ। ਇਹ ਨਾਟਕ ਉੱਥੋਂ ਉਪਜੇ ਨੇ, ਇਹ ਖੇਤੀਬਾੜੀ 'ਚੋਂ ਉਪਜੇ ਨੇ, ਇਹ ਘਰਾਂ 'ਚੋਂ ਉਪਜੇ ਨੇ, ਇਹ ਉਹ ਖੇਤੀਬਾੜੀ ਦੀ ਜਿਹੜੀ ਮਿੱਟੀ ਹੈ ਜਿਹਦੇ 'ਚੋਂ ਇਹ ਉਪਜੇ ਨੇ, ਉਹਨਾਂ 'ਚੋਂ ਇਹਨਾਂ ਦੇ ਨਾਟਕ ਉਪਜੇ ਨੇ। ਲਓ ਜੀ, ਦੇਖੋ ਮਨਜੋਤ ਉਹਨਾਂ ਨੇ ਜਿਵੇਂ ਦੱਸਿਆ ਸਾਨੂੰ ਬਈ ਇਹਨਾਂ ਦੀ ਪੈਲੀ ਹੈ, ਜੇ ਪੈਲੀ ਹੈ ਤਾਂ ਇਹਦਾ ਮਤਲਬ ਖੇਤੀਬਾੜੀ ਕਰਦੇ ਨੇ। ਇਹ ਖੇਤੀਬਾੜੀ ਕਰਨ ਵਾਲਾ ਬੰਦਾ ਜ਼ਮੀਨ ਨਾਲ ਜੁੜਿਆ ਹੁੰਦਾ, ਮਿੱਟੀ ਨਾਲ ਜੁੜਿਆ ਹੁੰਦਾ। ਇਹਨਾਂ ਦੇ ਨਾਟਕ, ਇਹਨਾਂ ਦੇ ਵਲੌਗ, ਇਹਨਾਂ ਦੇ ਲੜੀਵਾਰ ਵੀ ਇਸ ਮਿੱਟੀ ਦੇ ਨਾਲ ਜੁੜੇ ਹੋਏ ਨੇ, ਪੰਜਾਬ ਦੀ ਮਿੱਟੀ ਦੇ ਨਾਲ, ਮਾਝੇ ਖਿੱਤੇ ਦੀ ਧਰਤੀ ਦੇ ਨਾਲ ਜੁੜੇ ਹੋਏ ਨੇ, ਔਰ ਇਹ ਸਾਰੇ ਨਾਟਕ ਉੱਥੋਂ ਦੀ ਉਪਜ ਨੇ। ਕਹਿ ਸਕਦਾ ਕੋਈ ਵੀ ਇਹ ਸਾਰੇ ਹੀ ਪਾਤਰ, ਇਹ ਸਾਰੇ ਹੀ ਕਿਰਦਾਰ, ਇਹ ਸਾਰੇ ਹੀ ਲੇਖਕ, ਇਹ ਸਾਰੇ ਹੀ ਨਿਰਦੇਸ਼ਕ ਇਹ ਇਸ ਮਿੱਟੀ 'ਚੋਂ ਜੰਮੇ ਨੇ? ਇਹਨਾਂ 'ਚੋਂ ਕੋਈ ਪ੍ਰੋਫੈਸ਼ਨਲ ਨਹੀਂ, ਜਿਵੇਂ ਪਹਿਲੇ ਦੱਸਿਆ। ਇਹਨਾਂ 'ਚੋਂ ਇੱਕ ਹੋਰ ਇਹਨੂੰ ਘੜਨ ਵਾਲੇ ਨੇ ਸਾਡੇ ਕੋਲ, ਪਾਤਰ ਵੀ ਨੇ, ਲੇਖਕ ਵੀ ਨੇ, ਡਾਇਰੈਕਟਰ ਵੀ ਨੇ, ਕੈਮਰਾਮੈਨ ਵੀ ਨੇ, ਬਹੁਤ ਕੁਝ ਨੇ, ਘਰ ਵਾਲੇ ਵੀ ਨੇ, ਅਤੇ ਰਘਬੀਰ ਸਿੰਘ ਰਿਆੜ। ਇਹਨਾਂ ਨਾਲ ਮੈਂ ਤੁਹਾਡੀ ਮੁਲਾਕਾਤ ਕਰਾਉਂਦਾ,
ਰਗਵੀਰ ਜੀ ਹਾਂਜੀ ਸਰ ਕੀ ਹਾਲ ਜੀ ਠੀਕ ਠਾਕ ਜੀ ਵਧੀਆ ਠੀਕ ਜੋ ਵਧੀਆ ਵਧੀਆ ਜੀ ਹੈ ਠੀਕ ਠਾਕ ਇਹ ਕਦੋਂ ਧਿਆਨ ਚ ਆਇਆ ਸਾਰਾ ਵੀ ਖੇਤੀਬਾੜੀ ਦੇ ਨਾਲ ਸਾਨੂੰ ਕੁਝ ਇਦਾਂ ਦਾ ਵੀ ਕਰਨਾ ਚਾਹੀਦਾ ਸਰ ਧਿਆਨ ਚ ਤੇ ਨਹੀਂ ਹੈਗਾ ਕੁਝ ਵੀ ਕਿ ਸਾਡੇ ਲਾਗੇ ਰਿਸ਼ਤੇਦਾਰਾਂ ਚੋਂ ਆ ਕਵਲਜੋਤ ਸਿੰਘ ਮੁੰਡਾ ਜੀ ਉਹਨਾਂ ਨੇ ਸਾਨੂੰ ਆਪਣੇ ਨਾਲ ਰਲਾਇਆ ਸੀਗਾ ਕਿ ਸਾਡੇ ਨਾਲ ਕੰਮ ਕਰੋ ਤੁਸੀਂ ਅੱਛਾ ਜੀ 2020 ਦੇ ਵਿੱਚ ਅਗਸਤ ਮਹੀਨੇ ਜੀ ਤੇ ਮੈਨੂੰ ਤੇ ਨਹੀਂ ਕੋਈ ਪਸੰਦ ਇਹੋ ਜਿਹਾ ਕੰਮ ਹੈ ਨਹੀਂ ਯਾਰ ਮੇਰੇ ਤੇ ਨਹੀਂ ਵੱਸਦਾ ਕੰਮ ਤੇ ਉਹ ਆਂਦੇ ਭਾਬੀ ਤੁਸੀਂ ਕਿੱਦਾਂ ਤੇ ਇਹ ਆਂਦੇ ਕਿ ਚੱਲ ਕਰ ਲੈਨੇ ਆ ਤੇ ਮੈਂ ਚਲੋ ਕਰਕੇ ਵੇਖਦੇ ਆ ਜੇ ਚੰਗਾ ਲੱਗੂ ਤੇ ਕਰਾਂਗੇ ਨਹੀਂ ਤੇ ਨਹੀਂ ਸਹੀ ਉਹਨਾਂ ਨੇ ਫਿਰ ਕੰਮ ਸ਼ੁਰੂ ਕੀਤਾ ਤੇ ਸਾਰੇ ਲੋਕਾਂ ਦਾ ਵਧੀਆ ਰਿਸਪੋਂਸ ਮਿਲਿਆ ਤੇ ਫਿਰ ਅਸੀਂ ਗਾਂਹ ਤੋਂ ਗਾਂਹ ਤੁਰਦੇ ਰਹੇ ਨਾਲ ਉਹਨਾਂ ਦੇ ਤੇ 1.5 ਸਾਲ ਅਸੀਂ ਉਹਨਾਂ ਦੇ ਨਾਲ ਕੰਮ ਕੀਤਾ ਉਸ ਤੋਂ ਬਾਅਦ ਅਸੀਂ ਆਪਣੇ ਵੱਖਰੇ ਚੈਨਲ ਬਣਾ ਲਏ ਸੀ ਅੱਛਾ ਜੀ ਹਾਂਜੀ ਫਿਰ ਅਸੀਂ ਆਪਣਾ ਵੱਖਰਾ ਕੰਮ ਸ਼ੁਰੂ ਕਰ ਲਿਆ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ ਬਹੁਤ ਵਧੀਆ ਜਿਹੜਾ ਕਿ ਇਹ ਚੀਜ਼ਾਂ ਤੁਸੀਂ ਜਿਹੜੀਆਂ ਉਪਜੀਆਂ ਨੇ ਨਾ ਇਹ ਕਿਸੇ ਕਿਤਾਬ 'ਚ ਨਹੀਂ ਹੈਗੀਆਂ ਹਾਂਜੀ ਇਹ ਕਿਧਰੋਂ ਪੜ੍ਹ ਕੇ ਨਹੀਂ ਕੀਤੀਆਂ ਤੁਸੀਂ ਹਾਂਜੀ ਇਹ ਸੱਚਾਈ ਤਾਂ ਹੀ ਸਾਨੂੰ ਨਜ਼ਰ ਆਉਂਦੀ ਹੈ ਇਹ ਸੱਚੀਆਂ ਸਾਨੂੰ ਤਾਂ ਹੀ ਲੱਗਦੀਆਂ ਨੇ ਕਿਉਂਕਿ ਤੁਹਾਡੇ ਅੰਦਰੋਂ ਉੱਠੀਆਂ ਹਾਂਜੀ ਹੈ ਨਾ ਫਿਰ ਇਹ ਕਿਵੇਂ ਕਹਾਣੀਆਂ ਕਿਵੇਂ ਲੱਭਦੇ ਹੋ ਤੁਸੀਂ ਕਹਾਣੀਆਂ ਸਰ ਇੱਦਾਂ ਕਿ ਕੁਝ ਆਲੇ ਦੁਆਲੇ ਲੋਕਾਂ 'ਚ ਵਿਚਰੀਦਾ ਆ ਇੱਕ ਮੈਂ ਜੋਬ ਵੀ ਕਰਦਾ ਨਾਲ ਅਤੇ ਜਿੱਦਾਂ ਸਿਆਣੇ ਆਉਂਦੇ ਨੇ ਜਿਹਨੂੰ ਛੇੜ ਲਓ ਉਹ ਦੁਖੀ ਅਤੇ ਜਿਹਨੂੰ ਕੋਈ ਗੱਲ ਕਰਨੀ ਪਿਆ ਤੁਹਾਡਾ ਸੀਰੀਅਲ ਦੇਖਿਆ ਸੀ ਬੜਾ ਵਧੀਆ ਸੀ ਮੇਰੇ ਨਾਲ ਵੀ ਯਾਰ ਇੱਦਾਂ ਹੀ ਹੋਇਆ ਮੇਰੇ ਗਾਂਹ ਰਿਸ਼ਤੇਦਾਰਾਂ ਦੇ ਉਹਦੇ ਨਾਲ ਇੱਦਾਂ ਹੋਇਆ ਉਹ ਗਾਂਹ ਤੋਂ ਗਾਂਹ ਫਿਰ ਕੋਈ ਨਾ ਕੋਈ ਵਧੀਆ ਆਈਡੀਆਸ ਉਹਨਾਂ ਤੋਂ ਮਿਲਦੇ ਨੇ ਕਈ ਫੋਨ ਕਾਲ ਆਉਂਦੇ ਨੇ ਉਹ ਆਈਡੀਆਸ ਦਿੰਦੇ ਨੇ ਅਤੇ ਬਾਕੀ ਆਪਣੀ ਟੀਮ ਦੇ ਨਾਲ ਜਦੋਂ ਵੀ ਕੋਈ ਵੀਡੀਓ ਸ਼ੁਰੂ ਕਰਨੀ ਸਾਰੀ ਟੀਮ ਦੇ ਨਾਲ ਸਲਾਹ ਕਰਨੀ ਹੈ ਕਿ ਆਪਾਂ ਆਹ ਕੰਸੈਪਟ ਤਿਆਰ ਕਰਨਾ ਤੁਹਾਡਾ ਕੀ ਖਿਆਲ ਹੈ ਇਹਦੇ ਬਾਰੇ ਕਿ ਕਿਹਨੂੰ ਕਿਹੜਾ ਪਾਤਰ ਦੇਣਾ ਹੈ ਕਿੱਦਾਂ ਕਿੱਦਾਂ ਕਰਨੀ ਹੈ ਫਿਰ ਸਾਰਿਆਂ ਦੀ ਸਲਾਹ ਦੇ ਨਾਲ ਹੀ ਕੰਮ ਹੁੰਦਾ ਹੈ ਜੀ ਅੱਛਾ ਗੱਲ ਇਹ ਹੁੰਦੀ ਹੈ ਕਿ ਅਸੀਂ ਵੀ ਨਾਟਕ ਦੀ ਦੁਨੀਆ ਨਾਲ ਜੁੜੇ ਹਾਂ ਮਨਪ੍ਰੀਤ ਅਤੇ ਰਘਵੀਰ ਜੀ ਅਸੀਂ ਸਾਨੂੰ ਕੋਈ ਕਹਿੰਦਾ ਨਾਟਕ ਕਰਨਾ ਸੀ ਕਹਿੰਦਾ ਲਿਆਓ ਸਕ੍ਰਿਪਟ ਦਿਓ ਹਾਂਜੀ ਹੈ ਨਾ ਲਿਆਓ ਅਸੀਂ ਕਰ ਦਿੰਦੇ ਹਾਂ ਕੀ ਲਿਖਿਆ ਦੱਸੋ ਹਾਂਜੀ ਤੁਹਾਡੀ ਵੀ ਇਹ ਸਕ੍ਰਿਪਟ ਕੋਈ ਲਿਖਦਾ ਨਹੀਂ ਜੀ ਇਹ ਆਪ ਹੀ ਜਿੱਦਾਂ ਤੁਹਾਨੂੰ ਅੱਗੇ ਦੱਸਿਆ ਕਿ ਸਾਰੀ ਟੀਮ ਦੀ ਸਲਾਹ ਨਾਲ ਹੀ ਆ ਇੱਕ ਟਾਈਟਲ ਪਹਿਲਾਂ ਸੋਚ ਲੈਣਾ ਕਿ ਆਪਾਂ ਆਹ ਥੀਮ ਰੱਖਣਾ ਹੈ ਵੀਡੀਓ ਦਾ ਉਹਦੇ ਅਕੋਰਡਿੰਗ ਸਾਰਿਆਂ ਨਾਲ ਗੱਲ ਕਰਕੇ ਜਿੱਦਾਂ ਜਿੱਦਾਂ ਦੀ ਕਿਸੇ ਦੇ ਵਧੀਆ ਵਿਚਾਰ ਲੱਗੇ ਉਹ ਐਡ ਕਰ ਲੈਣੇ ਆ ਜਿਹੜੇ ਨਹੀਂ ਚੰਗੇ ਲੱਗੇ ਉਹ ਛੱਡ ਦੇਣੇ ਦੇਖੋ ਗੱਲ ਇਹ ਹੈ ਵੀ ਗੱਲ ਤਾਂ ਅਸੀਂ ਉਹਨਾਂ 35 ਅੱਖਰਾਂ 'ਚ ਹੀ ਕਰਨੀ ਹੈ ਹਾਂਜੀ ਹੈ ਨਾ ਉਹਦੇ ਤੋਂ ਵੱਧ ਤਾਂ ਅਸੀਂ ਕਿਧਰੇ ਜਾਣਾ ਨਹੀਂ ਹਾਂਜੀ ਹਾਂਜੀ ਪਰ ਇਹ ਗੱਲਾਂ ਜਨਮ ਤਾਂ ਲੈਂਦੀਆਂ ਨੇ ਮਨਜੋਤ ਜੀ ਮਨਪ੍ਰੀਤ ਜੇ ਸਾਡੇ ਨਾਲ ਇਹ ਗੱਲਾਂ ਵਾਪਰੀਆਂ ਹੋਣ ਹਾਂਜੀ ਇਹ ਸਾਡੇ ਅੰਦਰ ਇਕੱਠੀਆਂ ਹੁੰਦੀਆਂ ਨੇ ਸਾਇੰਟਿਸਟ ਜਿਹੜੇ ਨੇ ਵਿਗਿਆਨੀ ਇਹ ਕਹਿੰਦੇ ਨੇ ਕਿ ਬੰਦੇ ਦਾ ਦਿਮਾਗ ਜਿਹੜਾ ਨਾ 5% ਕੰਮ ਕਰਦਾ ਹਾਂਜੀ ਪੂਰਾ ਦਿਮਾਗ ਜਿਹੜਾ 5% ਕੰਮ ਕਰਦਾ 95% ਸਟੋਰ ਕਰਦਾ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਬਚਪਨ ਦੀਆਂ ਯਾਦਾਂ ਉਹ ਚੀਜ਼ਾਂ ਜਿਹੜੀਆਂ ਤੁਸੀਂ ਪੜ੍ਹਦੇ ਹੋ ਪੇਪਰ 'ਚ ਲਿਖਦੇ ਹੋ ਉਹ ਦਿਮਾਗ ਦੇ ਵਿੱਚ ਸਟੋਰ ਹੁੰਦੀਆਂ ਸਾਡੀ ਤੁਸੀਂ ਲੋਕਾਂ ਦੀਆਂ ਗੱਲਾਂ ਕਰਦੇ ਹੋ ਲੋਕਾਂ ਨਾਲ ਕਰਦੇ ਹੋ ਆਪਣੀਆਂ ਗੱਲਾਂ ਕਰਦੇ ਹੋ ਉਹ ਗੱਲਾਂ ਕਰਦੇ ਹੋ ਜਿਹੜੇ ਤੁਹਾਡੇ ਅੰਦਰ ਪਹਿਲਾਂ ਹੀ ਹੈਗੀਆਂ ਨੇ ਹਾਂਜੀ ਇਸ ਕਰਕੇ ਤੁਹਾਨੂੰ ਸਕ੍ਰਿਪਟ ਦੀ ਲੋੜ ਨਹੀਂ ਪੈਂਦੀ ਹਾਂਜੀ ਤੁਹਾਨੂੰ ਉਹ ਲਫ਼ਜ਼ਾਂ ਦੀ ਲੋੜ ਨਹੀਂ ਪੈਂਦੀ ਕਿਉਂਕਿ ਉਹ ਲਫ਼ਜ਼ ਤੁਸੀਂ ਘਰਾਂ ਦੇ ਵਿੱਚ ਬੋਲਦੇ ਹੋ ਹਾਂਜੀ ਉਹ ਲਫ਼ਜ਼ਾਂ ਨੂੰ ਪਰੋਂਦੇ ਹੋ ਤੁਸੀਂ ਬਸ ਉਹ ਪਰੋ ਕੇ ਗੱਲ ਕਰਦੇ ਹੋ ਔਰ ਸਭ ਤੋਂ ਵਧੀਆ ਗੱਲ ਇਹ ਹੈ ਵੀ ਤੁਸੀਂ ਐਕਸਟੈਂਪੋਰ ਕਰਦੇ ਹੋ ਇੰਪਰੋਵਾਈਜ਼ ਕਰਦੇ ਹੋ ਔਰ ਤੁਹਾਡੇ ਮੂੰਹ 'ਚੋਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਨਿਕਲਦੀ ਜਿਹੜੀ ਕਿਸੇ ਨੂੰ ਚੁਬੇ ਠੀਕ ਹੈ ਜੀ ਹੈ ਨਾ ਕਿਉਂਕਿ ਮੈਂ ਆਪ ਤੁਹਾਡਾ ਦਰਸ਼ਕ ਹਾਂ ਥੈਂਕ ਯੂ ਸਰ ਮੈਂ ਆਪ ਤੁਹਾਨੂੰ ਦੇਖਦਾ ਹਾਂਜੀ ਔਰ ਮੈਨੂੰ ਇਹੋ ਹੀ ਚੀਜ਼ਾਂ ਖਿੱਚ ਕੇ ਤੁਹਾਡੇ ਕੋਲ ਲੈ ਕੇ ਆਈਆਂ ਨੇ ਆ ਦਵਿੰਦਰ ਜੀ ਬੈਠੇ ਨੇ ਸੁਮਨ ਦੇ ਨਾਲ ਦਵਿੰਦਰ ਜੀ ਸਵਾਦ ਆ ਜਾਂਦਾ ਤੁਹਾਨੂੰ ਦੇਖ ਕੇ ਹੈ ਨਹੀਂ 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 ਜੀ ਮੈਨੂੰ ਨਹੀਂ ਲੱਗਦਾ ਤੁਸੀਂ ਜ਼ਿਆਦਾ ਲੜਦੇ ਹੋ ਤੁਹਾਡੀ ਪਾਤਰ ਸਾਰੀ ਵਧੀਆ ਹੁੰਦੀ ਹੈ ਤੁਸੀਂ ਉਹ ਕਰਦੇ ਹੋ ਜੋ ਕਹਾਣੀ ਦੀ ਮੰਗ ਹੁੰਦੀ ਹੈ ਤੁਹਾਡੇ ਅੰਦਰ ਉਹ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਉਹ ਜਮ੍ਹਾਂ ਹੈ ਚੀਜ਼ਾਂ ਜਿਹੜੀਆਂ ਬਾਹਰ ਨਿਕਲਦੀਆਂ ਨੇ ਕੁਦਰਤੀ ਤੌਰ 'ਤੇ ਨਿਕਲਦੀਆਂ ਨੇ ਅਤੇ ਤੁਸੀਂ ਆਪ ਨਹੀਂ ਕੱਢਦੇ ਉਹ ਉੱਤੇ ਬੈਠਾ ਕਢਾਉਂਦਾ ਤੁਹਾਡੇ ਤੋਂ ਸਿਰਫ ਤੁਸੀਂ ਜਿਹੜੇ ਐਕਸਪ੍ਰੈਸ਼ਨ ਨੇ ਉਹ ਲੈਂਦੇ ਹੋ ਉਹ ਦਿੰਦੇ ਹੋ ਉਹ ਜਿਹੜੀਆਂ ਚੀਜ਼ਾਂ ਨੇ ਇਹ ਇੱਕ ਐਕਟਰ ਹੁੰਦਾ ਜਿਹਨੂੰ ਅਸੀਂ ਸਿਖਾਉਂਦੇ ਹਾਂ ਇੱਕ ਹੁੰਦਾ ਜਨਮਾਂਦਰੂ ਤੁਸੀਂ ਸਾਰੇ ਜਨਮਾਂਦਰੂ ਐਕਟਰ ਹੋ ਬਸ ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਵੀ ਸਾਡੇ ਅੰਦਰ ਇਹ ਕਲਾ ਹੈ ਹੁਣ ਤੁਹਾਨੂੰ ਜਦੋਂ ਪਤਾ ਲੱਗੀ ਹੈ ਤਾਂ ਤੁਸੀਂ ਉਹ ਵੱਡੀ ਕੈਨਵਸ 'ਤੇ ਉਤਾਰ ਕੇ ਟੀਵੀ 'ਤੇ ਪਾ ਦਿੱਤਾ ਔਰ ਬਹੁਤ ਵਧੀਆ ਕੀਤਾ ਮੈਂ ਕਹਿੰਦਾ ਵੀ ਤੁਸੀਂ ਇਹੋ ਹੀ ਕੰਮ ਕਰੋ ਪਹਿਲੀ ਵੀ ਨਾਲ ਹੈ ਤੁਹਾਡੀ ਖੇਤੀਬਾੜੀ ਵੀ ਕਰੋ ਪਰ ਇਹ ਕੰਮ ਛੱਡੀਓ ਨਾ ਕਿਸੇ ਦੇ ਕਹਿਣ 'ਤੇ ਕਿਉਂਕਿ ਤੁਸੀਂ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਹੋ ਆਪਣੀ ਮਿੱਟੀ ਨਾਲ ਜੋੜ ਰਹੇ ਹੋ ਆਪਣੀ ਭਾਸ਼ਾ ਨਾਲ ਜੋੜ
जिहड़ी समें दी लोड़ है। अज दे बच्चियां नूं ये दसना बहुत जरूरी है भी असीं उठे कित्थों आ, साडा मूल खेतर केड़ा है, साडी मूल भाषा केड़ी है, है ना। बाकी जिवें कहिंदे आ भी पानी कुछ कुआं ते बदल जांदा है, बोली बदल जांदी है, भाषा बदल जांदी है, पर लफ्ज़ नहीं बदलदे। जे लफ्ज़ बदलदे ने ते ओह लफ्ज़ सानू पता होना चाहीदे, सानू पता होना चाहीदा भी ए झाड़ू केड़े इलाके च कहिंदे आ, बौकर केड़े इलाके च कहिंदे आ, जूड़ी केड़े इलाके च कहिंदे आ, ये तां ही पता लगेगा जे असीं बच्चियां नूं दसांगे और वह चीज़ां तुसीं इस्तेमाल कर दिओ। लो तुसीं इधर दुआबे चल जाओ, किसी नूं पुछो तो जाके थोम चाहीदा, लो किसी नूं नहीं पता होना है ना, ते साडे माझे च कहिंदे ही थोम है, है ना, उत्थे लसन कहिंदे आ, है ना। ये चीज़ां असीं दसणियां। मेरी अपनी बेटी मैनूं पुछदी है, कहिंदी ये पग पोच पोच के बननी की हुंदी है। मैं क्या बह जा दस दें, कहिंदी एक गल है, मैनूं ये ना कहियो भी ये पोचा हुंदा है। मैं क्या इहो ही हुंदा ही। असीं पोचा क्यों लाने आ, सफाई करन, ते पग भी साफ बननी, कले कले लड़ नूं पोच के बनना, वो पोचा ही है। पोचा माड़ी चीज नहीं हैगी, तुहानूं माड़ी लगदी है क्योंकि असीं इहनूं पोचा कहिंदे आ। पग भी पोच पोच के बनना, साफ करना, हर लड़ नूं साफ करके बनना, इहनूं ही पोच पोच के कहिंदे आ, और पोच पोच के कोई स्पैशल टर्म नहीं हैगी। इन्हां चीज़ां नाल सानूं अपने बच्चों नूं जोड़ना पैणा है, लोड़ है। भाषा जिहड़ी है ना सारियां सिखो, मेरा ये मानना है, भाषा कोई भी नहीं माड़ी, भाषा सीखो पर अपनी छड़ो ना, दूजी भाषा भी सीखो। कादे लई, जे उस भाषा च दूजा बंदा गल करता उहदा जवाब देण लई, ना कि उहनूं अपनाउण लई। हुण अंग्रेज़ नूं कदी पंजाबी बोलदे देखिआ तुसीं? तुसीं अंग्रेज़ नूं अंग्रेज़ी तां सिखनी आ वी असीं उहनूं उह सानूं पुछे वी इह रस्ता किधर जाता है तो असं अंग्रेजी चुनू दस सकी। इस करके नहीं सीखी भी असं आप ही बोलनी शुरू कर दी। बोलो, मैं ये नहीं कहता ना बोलो, पर अपनियां जड़ां ना छड़ो। ये तुहाडियां जड़ां जिहड़ियां ने बहुत मजबूत बनिया ने, इहनू छड़ना नहीं। मेरे लायक कदे कोई किसे तरह की सेवा होवे, मैं बैठा आ देखो तो मेरी बैटर हाफ, मेरी घर वाली ये सीमा, इन्हों का ना है, ये प्रिंसीपल रिटायर हुए ने सरकारी स्कूल चो, ते ए मेरी नाल मदद करदे ने काफ़ी। मैं जो कोई गीत लिखना होवे ते ए सराउंदे ने, इन्हां नूं चंगा लगदा ते मैं अगे लिखदा, नहीं ते मैं नहीं जे लिखदा। हाँ पूरा पास करदे, हाँ पूरा। मैनूं भुल जांदा कई वारी वी मैं आह गीत लिखिया सी, इह मैनूं याद करांदी है, ओ तुसीं ओह को लिखा सी ओह सुनाओ, फिर मैं इन्हां नूं सुनांदा। हाँ हाँ देखो करन वाला उपर बैठा। साडे उस्तादा ने सानू ये सिखाया भी तुहाडे कोल जे कोई हुनर है उहनूं वंड दिओ। मैं तुहानूं टीवी च देखिया, यूट्यूब ते देखिया, मैनूं तुसीं अपने लगे, है ना, मैनूं भाषा अपनी लगी, मैनूं ये तुहाडियां कहानियां अपनियां लगियां, ते मैं जलंधर शहर तो चल के तुहाडे कोल मिलन आ गया। तुसीं मैनूं कोई सद्या थोड़ा सी, बहुत बहुत धन्नवाद। मेरे लायक कदी भी कोई सेवा होएगी मैं आके हाजरी भरांगा, मैं दसांगा जो मैनूं आंदा है, जो मैं बच्चियां नूं अपनियां नूं विद्यार्थियों स्टूडेंट्स नूं सिखाया, वो जो कुछ मैं कर सकदा तुहाडे लई भी करांगा। और मैनूं इस गल च माण भी महसूस होएगा ते खुशी भी होएगी। थैंक यू सर, थैंक यू, बहुत बहुत धन्यवाद। इन्हां सारयां दे विच एक पात्र तुहानू नज़र आएगा, एक एक्टर तुहानू नज़र आएगा, हर लड़ीवार च हर ब्लॉग च उहदा नाम है सोनू। बड़ा बेफिकरा जिहा, है ना, सारयां नाल जुड़िया होया, गल करदा जदों ठा पते दी गल, सीधी गल, सीधी मूँह ते गल, इह है इहदी पात्र उसारी हर सीरियल दे विच। सोनू जी, हाँ जी सर, सत श्री अकाल। सत श्री अकाल सर। ये कितों सीखा सारा कुछ? बस सर इदा ही आ गया, वेख वेख के ही। वेख वेख के ही आ गया, क्या पता वेख वेख के जहाज ते चलाना आया नहीं वो नहीं चलाना आया, पर गल्ला करनी।
इस ओनू की खासियत है भी ये किसी का भरा बनया किसी का चाचा बनया किसी का कुछ भी बनया ये सीधी गल करता है ये पात्र इन्होंने मैं लगता रखे ही इस करके होया भी ये झूठ नहीं जे बोलता ये सीधी गल करके कहता भी जाओ फिर जो करना कर लो मैं तो इदा दी भावें अपनी भैन होटक के अपनी भैन जो गलत है तो उन्होंने गलत ही कहता जे यदि कोई भरजाई बनी है जो गलत है तो उन्होंने गलत ही कहता यह होंगी है पात्र वो सारी और उन्होंने निभा काम हों एक अच्छे एक्टर का वो साडा सोनू बहुत सोहनी करता मैं तो इन्होंने सारे ने कहना साडा मतलब मेरे ही ने क्योंकि अज मैं इन्हों के बेचा और मैं खास तौर पर जलंधर तो इन्होंने आया इस करके मैं ये अपना ही परिवार लग रहा कारण इस करके नहीं करते पे भी सानू इना पैसा आ जाएगा सानू आ जाएगा तुहाडे अंदर आवाज उठती है भी असि ये काम करिए है ना कि साडे कोल एक हुण माध्यम है पहले साडे वेलां की हुंदा सी स्टेज ही हुंदी सी या दूरदर्शन से है ना साढ़े को भी नहीं होंगे तुहाडे कोल एक माध्यम है तुहाडे दिमाग च आता भी असीं ये लोगों तक पहुँचाइए चीज़ घरे बैठे खाली बैठे कुछ नहीं होंगे ये नाल देखो की होंगे तुहाडी उम्र वधदी है तुहाडे रिलेशन बड़े सुदृढ़ होंगे पक्के होंगे तुहाडी सोच मिलन लग पैंदी आपस सब तो वड्डी गल जी तुहाडी आपस दे सोच जदों साडी सोच एक दूजे नाल मिलनी शुरू होंगी है ना तो फिर असीं हमेशा काम चंगा ही करते हैं फिर माड़ा काम साडे तो होंदा ही ਉਹਦਾ ਅਸਰ ਕੀ ਹੁੰਦਾ ਉਹਦਾ ਅਸਰ ਹੁੰਦਾ ਫਿਰ ਅੱਗੇ ਤੁਹਾਡੇ ਬੱਚਿਆਂ ਤੇ ਹਾਂਜੀ ਤੁਸੀਂ ਕਹਿੰਦੇ ਹੋ ਤੁਸੀਂ ਕੁਝ ਨਹੀਂ ਕਰ ਰਹੇ ਤੁਸੀਂ ਆਪਣੇ ਬੱਚਿਆਂ ਦਾ ਫਿਊਚਰ ਸੁਧਾਰ ਰਹੇ ਤੁਹਾਡੇ ਆਂਢ ਗੁਆਂਢ ਲਾਗੇ ਤਾਗੇ ਪਿੰਡਾਂ ਦੇ ਜਦੋਂ ਤੁਹਾਨੂੰ ਦੇਖਦੇ ਨੇ ਤੁਸੀਂ ਉਹਨਾਂ ਲਈ ਇੱਕ ਮਿਸਾਲ ਬਣਦੇ ਪਏ ਸਹੀ ਗੱਲ ਹੈ ਨਾ ਔਰ ਇਹ ਵਧੀਆ ਮਿਸਾਲ ਬਣਦੇ ਪਏ ਹੋ ਔਰ ਇਹਨੂੰ ਜਾਰੀ ਰੱਖੋ ਬਿਲਕੁਲ ਬਿਲਕੁਲ ਹੁੰਦੇ चलो वड़ियाई इस तरीके समझ रहे हो क्योंकि मैं बड़ा साधारण जिहा आदमी हां मेरे पहरावे तो ही देख लो मैं बड़ा सिंपल जिहा आदमी हां मैं वध घट खांदा नहीं मेरे सारे दोस्तों मेरे सारे जानन वालों मेरा पता है मैं तुम्हें अगे भी दसा ना जो फोन आया तो गुरसाह सिंह जी ने इन्ना माण महसूस होया बलजीत ने कहा बलजीत अज पार्टी बन गई है बहुत बड़े बंदे दा फोन आया नहीं सामने कुछ होर बोलिया जो बड़ा मन होर सुकून मिलिया एक कोई नूर का हीरा आप समझो के अही पा लिया कोई नूर का हीरा वड्डी गल कहंदे पे हो तुसी ਤੁਸੀਂ ਆਮ ਘਰਾਂ ਦੇ ਵਿੱਚ ਚਾਹੇ ਪਿੰਡ ਹੋਣ ਚਾਹੇ ਸ਼ਹਿਰ ਹੋਣ ਜਿੱਥੇ ਚਲ ਜਾਓ ਨਾ ਤੁਸੀਂ ਕਹਿੰਦੇ ਵੀ ਔਰਤ ਦਾ ਪਤਾ ਔਰਤ ਦੀ ਕਿਚਨ ਤੋਂ ਲੱਗਦਾ ਜਿਵੇਂ ਦੀ ਉਹਦੀ ਕਿਚਨ ਔਰਤ ਦਾ ਸੁਭਾਅ ਉਦਾਂ ਦਾ ਹੁੰਦਾ ਤੁਸੀਂ ਜਾ ਕੇ ਉਹਨਾਂ ਦੇ ਉਹ ਸ਼ੈਲਫ ਖੋਲੋ ਨਾ ਤਾਂ ਤੁਹਾਨੂੰ 36 ਤਰ੍ਹਾਂ ਦੇ ਮਸਾਲੇ ਲੱਭਦੇ ਹੈ ਨਾ ਮੇਰੇ ਘਰ ਆ ਕੇ ਦੇਖਿਓ ਤੁਹਾਨੂੰ ਇੱਕ ਵੀ ਮਸਾਲਾ ਨਹੀਂ ਲੱਭੇਗਾ ਠੀਕ ਹੈ ਇੱਕ ਵੀ ਅਸੀਂ ਸਬਜ਼ੀਆਂ 'ਚ ਪਾਉਂਦੇ ਹੀ ਨਹੀਂ ਬਸ ਇਹੋ ਗੱਲ ਮੈਂ ਕਹਿਣਾ ਚਾਹੁੰਦੀ ਪੁੱਛਣਾ ਚਾਹੁੰਦੀ ਤੁਹਾਨੂੰ ਵੀ ਤੁਹਾਡੀ ਫਿਟਨੈਸ ਦਾ ਰਾਜ ਕੀ ਥੋੜਾ ਜਿਹਾ ਸਾਨੂੰ ਟਿੱਪਾਂ ਦੇ ਦਿਓ ਅਸੀਂ ਉਹ ਹੀ ਕਰ ਲਾਂਗੇ ਬਲਜੀਤ ਥੋੜੇ ਪਤਲੇ ਹੋ ਜਾਾਂਗੇ ਬਲਜੀਤ ਹਾਂਜੀ ਤੁਸੀਂ ਪਿੰਡਾਂ ਦੇ ਰਹਿਣ ਵਾਲੇ ਹੋ ਹਾਂਜੀ ਤੁਸੀਂ ਉਹ ਚੀਜ਼ਾਂ ਜ਼ਰੂਰ ਹੰਡਾਈਆਂ ਹੋਣਗੀਆਂ ਛੋਟੇ ਹੁੰਦਿਆਂ ਵੀ ਘਰ ਦੇ ਵਿੱਚ ਇੱਕ ਲੂਣਦਾਨੀ ਹੁੰਦੀ ਸੀ
है ना, जिदे च हल्दी नमक जदों हिलाना ते सारा कुछ मिक्स हो जांदा है ना, लकड़ दी हुंदी सी है ना, लाल मिर्च भी उहदे च, काली मिर्च भी उहदे च। उस तों बाद किसे ने डब्बियां कढ़ियां, डब्बियां असी उहनां दे विच पीस के पांदे सी ते उह हुण कई मसालियां दा रंग इक्को जिहा हो जांदा सी। फिर असी की करदे सी, असी कागज़ ते लिख के है ना, काली मिर्च है, जीरा, जवैन, लौंग, छोटी इलाची, मोटी इलाची, वह स्लिपां ला देंदे ते टेप ला देंदे सी। ये अक्सर हुंदा सी, ये हुंदा सी नहीं, मेरे घर आओ अज भी हुंदा जी। अच्छा जी, मेरे घर तुहानू अज भी वह कुदरती सारे मसाले मिलणगे और उन्हां ते परची पंजाबी च लगी होएगी भी इहदे च आ पिया जे, इहदे च दाल चीनी जे, इहदे च तेज पत्तर जे, इहदे च आ जे, हर चीज लिख के रखी हुई है। स्लिपां कुदरती चीजा खाने असीं है ना, बाकी वह चीजा जिन्हां बगैर सब्जी बन नहीं सकती, जिदा घ्यो हो गया, रिफाइंड हो गया, वह असीं थोड़ा थोड़ा वरतदे आ। आम तौर पर असीं चलो खरा घ्यो भी वरतदे आ है ना, सवेरे असीं दही खाणा, सर्दियां च असीं बादाम खाणे आ, इन्हां दिनां दे विच बादाम घट खा के, इन्हां दिनां च असीं छोले खा लईदे आ, भुज्जे होए, बाजार दी चीज नहीं खाणी। बिलकुल नहीं, कोई बेड टी नहीं। असि सवेरे 5 बजे उठिए, असि दुपहरे 12 बजे उठिए, चाह दी लोड़ नहीं कदी महसूस हुई, पीती ही नहीं कदी, चाहे मतलब पोह दा महीना। हां ना पीने नाश्ते नाल, पंजाबियां दी पसंद परौंठे बनाओ, दही नाल लो, खा के नाल चाह दा कप लैणा। चाह च भी असी उही लौंग, इलाची, दालचीनी, वह सारा कुछ पाने, मिक्स करके रखा है, मिक्स ए, ए, सारे मसालियां नू ना एक डब्बी च वक्खरा, चाह वास्ते वक्खरा मिक्स करके रखा, पर एक टाइम रखा खाण दा, बाजारों नहीं कुछ लियाना। जे ਤੁਹਾਡਾ ਦਿਲ ਕਰਦਾ ਕੋਈ ਖਾਣ ਨੂੰ, ਘਰ ਬਣਾਓ, ਅਸੀਂ ਬਣਾਉਂਦੇ ਹਾਂ, ਪਕੌੜੇ ਬਣਾਈਦੇ ਆ, ਆਪ ਬਣਾ ਕੇ ਖਾ ਲਈਦੇ ਆ। ਬਾਜ਼ਾਰ ਦੀਆਂ ਉਹ ਚੀਜ਼ਾਂ ਜਿਹੜੀਆਂ ਤਲੀਆਂ ਨਹੀਂ, ਜਿੱਦਾਂ ਚਿਰਬੜੇ ਖਾ ਲਏ ਲਿਆ ਕੇ, ਪਰਮਲ ਖਾ ਲਏ ਲਿਆ ਕੇ ਹੈ ਨਾ, ਉਹ ਖਾ ਲਈਦੇ ਆ, ਉੱਦਾਂ ਬਾਜ਼ਾਰ ਦੀ ਕੋਈ ਚੀਜ਼ ਨਹੀਂ। ਉਹ ਚਲੋ ਹੁਣ ਆਪਣੀ ਤਾਰੀਫ ਨਹੀਂ ਕਰੀ, ਉਹ ਮੇਰੇ ਦਾਇਰੇ ਚ ਸਾਰਿਆਂ ਨੂੰ ਪਤਾ ਹੈ, ਮੈਂ ਸੱਚੀ ਜੀ ਕੋਲਡ ਡਰਿੰਕ ਨਹੀਂ ਕਦੇ ਪੀਤੀ, ਠੀਕ ਹੈ, ਨੈਵਰ। ਤੁਹਾਨੂੰ ਮੇਰੇ ਚਿਹਰੇ ਤੋਂ ਲੱਗੇਗਾ ਵੀ ਕੋਈ ਝੁਰੀਆਂ ਨਜ਼ਰ ਆਉਂਦੀਆਂ ਤੁਹਾਨੂੰ, ਨਹੀਂ ਨਹੀਂ ਇਹ ਤੇ ਪੁੱਛਣਾ ਹੀ ਨਹੀਂ, ਵੇਖੋ ਇਹੀ ਕਰਕੇ ਨੂੰ ਪੁੱਛਣ ਦੇ ਵਿਰਾਜ ਦੱਸੋ ਗਲੋ ਹੁੰਦਾ ਗਲੋ, ਔਰ ਮੈਂ ਕਦੀ ਕਰੀਮ ਨਹੀਂ ਲਾਈ, ਉਹ ਤਾਂ ਦਿਖਾਓ, ਕਰੀਮ ਨਹੀਂ ਲਾਈ ਕਦੀ ਆਪਣੇ ਮੂੰਹ ਨੂੰ, ਇਹੀ ਤੇ ਬੋਲ ਲੈਂਦੇ ਆ, ਵਾਲ ਵੀ ਨੈਚੁਰਲੀ ਕਾਲੇ, ਹਾਂ ਨਾ ਵਾਲ ਮੇਰੇ ਨੈਚੁਰਲ ਕਾਲੇ ਆ, ਬਲੈਕ ਐ ਮੈਂ ਡਾਈ ਨਹੀਂ ਕਰਦਾ। 63 ਸਾਲ ਦੀ ਉਮਰ ਹੋ ਚੁੱਕੀ ਹੈ ਨਾ, ਹਾਂਜੀ 63 ਸਾਲ ਦੀ, ਪਰ ਇਹਨਾਂ ਨੇ ਆਂਦੇ ਵੀ ਅਸੀਂ ਸਮੋਸਾ ਕਰੀਏ ਭੰਨ ਕੇ ਨੇ, ਵੇਖੋ ਉਹਦੇ ਚ ਭਰਿਆ ਕੀ ਆ, ਨਾ ਗੋਲਗੱਪੇ ਦਾ ਸਵਾਦ ਨਹੀਂ ਚੱਕ ਕੇ ਵੇਖਿਆ ਵੀ ਗੋਲ ਇਹਦਾ ਸਵਾਦ ਕੀ ਹੁੰਦਾ। ਦੇਖੋ ਗੱਲ ਇਹ ਹੈ ਵੀ ਜੇ ਤੁਸੀਂ ਕੋਈ ਚੀਜ਼ ਪ੍ਰਾਪਤ ਕਰਨੀ ਹੈ, ਲੈਣੀ ਹੈ, ਤੇ ਆਪਣੇ ਅੰਦਰੋਂ ਕੋਈ ਚੀਜ਼ ਗਵਾਉਣੀ ਨਹੀਂ ਪਏ, ਉਹ ਤ੍ਰਿਸ਼ਨਾ ਜਿਹੜੀ ਹੈ ਉਹਨੂੰ ਮਾਰਨਾ ਪਏ, ਬਿਲਕੁਲ ਸਹੀ ਹੈ। ਸਵਾਦ ਹੈ ਕੀ, ਕਦੀ ਸੋਚਿਆ ਆਪਾਂ ਸਵਾਦ ਕੀ ਚੀਜ਼ ਹੈ, ਸਵਾਦ ਕਿੱਥੋਂ ਤੱਕ ਹੈ, ਇੱਥੋਂ ਤੱਕ, ਇਹਦੇ ਤੋਂ ਅੱਗੇ ਜਾ ਕੇ ਉਹ ਐਸਿਡ ਹੀ ਬਣਦਾ, ਉਹ ਜ਼ਹਿਰ ਹੀ ਬਣਦਾ ਹੈ ਨਾ। ਬੱਚਾ ਦੁੱਧ ਪੀਂਦਾ ਹੁੰਦਾ, ਕਈ ਵਾਰੀ ਉੱਥੋਂ ਕਰ ਦਿੰਦਾ, ਉਸ ਵੇਲੇ ਉਹ ਅੰਦਰੋਂ ਕੀ ਨਿਕਲਦਾ, ਉਹ ਫੁਟਕੜੀਆਂ ਨਿਕਲਦੀਆਂ, ਦੁੱਧ ਨਹੀਂ ਬਾਹਰ ਆਉਂਦਾ, ਉਹ ਇੱਥੋਂ ਹੀ ਫਟ ਜਾਂਦਾ, ਕਿਉਂਕਿ ਉਹ ਤੋਂ ਅੱਗੇ ਐਸਿਡ ਹੀ ਹੈ, ਤੇ ਫਿਰ ਉਹ ਸਵਾਦ ਲੈਣਾ ਹੀ ਕਿ ਉਹ ਜਿਹੜਾ ਅੰਦਰ ਜਾ ਕੇ ਸਾਡੇ ਨੁਕਸਾਨ ਕਰਦਾ। ਦੁੱਧ ਪੀਓ, ਮਾੜੀਆਂ ਚੀਜ਼ਾਂ ਨਾ ਖਾਓ। ਮੇਰੀ ਆਦਤ ਹੈ, ਮੈਂ ਰਾਤ ਨੂੰ 12 ਵਜੇ, 1 ਵਜੇ, 2 ਵਜੇ ਮੈਂ ਰਾਤ ਨੂੰ ਅੱਧਾ ਕਿਲੋ ਦੁੱਧ ਪੀ ਕੇ ਸੌਂਦਾ। ਲੱਖ ਲੋਕੀ ਕਹਿਣ ਜੀ ਦੁੱਧ ਆਹ ਕਰਦਾ, ਦੁੱਧ ਉਹ ਕਰਦਾ, ਜੋ ਮਰਜ਼ੀ ਕਹੀ ਜਾਣ, ਉਹ ਜੋ ਦੁੱਧ ਨੇ ਕੰਮ ਦੇਣਾ ਉਹ ਕਿਸੇ ਹੋਰ ਨੇ ਥੋੜ੍ਹਾ ਦੇ ਦੇਣਾ। ਬਿਲਕੁਲ, ਅਸੀਂ ਕਦੀ ਦੇਸੀ ਘਿਓ ਬਾਜ਼ਾਰੋਂ ਨਹੀਂ ਜੇ ਲਿਆਦਾ, ਅਸੀਂ ਘਰ ਜਿਹੜਾ ਦੁੱਧ ਚੁਆਂ ਦੁੱਧ ਲਿਆਈਦਾ, ਉਹ ਉਹਦੀ ਜਿਹੜੀ ਮਲਾਈ ਆਉਂਦੀ ਉਹਦਾ ਘਿਓ ਕੱਢੀ ਉਹ ਖਾਈ, ਸਰ੍ਹੋਂ ਦੇ ਤੇਲ 'ਚ ਸਬਜ਼ੀ ਬਣਾਓ। ਕੁਦਰਤੀ ਚੀਜ਼ਾਂ ਕੁਦਰਤੀ ਹੁੰਦੀਆਂ।